ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਰਾਜ ਸੰਧੂ ਫਾਰਮਿੰਗ ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜਿਟ ਹੈਗੀ ਆ ਪਿੰਡ ਅਕਾਲੀਆਂ ਵਾਲਾ, ਤਹਿਸੀਲ ਧਰਮਕੋਟ ਲੱਗਦੀ ਹੈ ਜੀ, ਜ਼ਿਲ੍ਹਾ ਮੋਗਾ ਲੱਗਦਾ ਇਸ ਪਿੰਡ ਨੂੰ। ਅਤੇ ਬਾਈ ਅਮਨਦੀਪ ਸਿੰਘ ਦੇ ਘਰ ਆਏ ਹਾਂ ਦੋਸਤੋ। ਤਕਰੀਬਨ ਜਿਹੜਾ ਦੋਸਤੋ ਮੈਂ ਜ਼ਿਕਰ ਕਰਾਂ ਤਾਂ ਕਾਫੀ ਜਿਹੜਾ ਵੀਰ ਦਾ ਕੰਮ ਹੈਗਾ ਕੱਟੀਆਂ ਝੋਟੀਆਂ ਦਾ ਹੈਗਾ, ਨੀਲੀ ਦਾ ਵੀ ਬਰੀਡ ਦੇ ਵਿੱਚ ਜਿਹੜੀਆਂ ਕੱਟੀਆਂ ਝੋਟੀਆਂ ਲਿਆ ਕੇ ਵੀਰ ਸੇਲ ਕਰਦਾ। ਅਤੇ ਬਹੁਤ ਦੂਰ ਦੁਰਾਡੇ ਜਿਹੜਾ ਦੋਸਤੋ ਪੰਜਾਬ ਅਤੇ ਆਊਟ ਆਫ ਪੰਜਾਬ ਜੇਕਰ ਗੱਲ ਕਰੀਏ ਤਾਂ ਬਹੁਤ ਵੱਖ ਵੱਖ ਸਟੇਟਾਂ ਦੇ ਵਿੱਚ ਵੀਰਾਂ ਦਾ ਪਿਆਰ ਵੀ ਬਣਿਆ ਹੈਗਾ ਅਤੇ ਇਸ ਘਰੋਂ ਜਿਹੜੇ ਪਸ਼ੂ ਵੀ ਗਏ ਹੈਗੇ ਆ, ਠੀਕ ਆ। ਅੱਜ ਨਗ ਜਿਹੜੇ ਹੈਗੇ ਦੋਸਤੋ ਘੱਟੋ ਘੱਟ ਤੁਹਾਨੂੰ ਅੱਠ ਤੋਂ ਸੱਤ ਨਗ ਹੋਣਗੇ ਜਿਹੜੀਆਂ ਕੱਟੀਆਂ ਹੋਣਗੀਆਂ, ਅਤੇ ਦੋ ਵਿੱਚ ਮੇਲ ਕਾਫ ਹੋਣਗੇ, ਠੀਕ ਆ। ਇੱਕ ਝੋਟੀ ਹੋਵੇਗੀ, ਉਹਦੀ ਆਪਾਂ ਡਿਟੇਲ ਪੁੱਛ ਲਾਂਗੇ। ਗੱਬਣ ਹੈਗੀ ਆ ਟੇਢੇ ਕੱਟ ਦੇ ਵਿੱਚ, ਵੱਡੇ ਕੱਦ ਕੱਟ ਦੇ ਵਿੱਚ ਆ, ਘੱਟੋ ਘੱਟ ਵੀ 3-3.5 ਕੁਇੰਟਲ ਦਾ ਵਜਨ ਆ ਦੋਸਤੋ। ਬਾਕੀ ਗੱਲਬਾਤ ਆਪਾਂ ਵੀਰ ਅਮਰਦੀਪ ਸਿੰਘ ਢਿੱਲੋ ਦੇ ਨਾਲ ਕਰ ਲਾਂਗੇ, ਪੁੱਛ ਲਾਂਗੇ ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ, ਕੀ ਮੁੱਲ ਭਾਅ ਹੈਗੇ ਆ। ਕੱਟੀ ਪਸੰਦ ਆਉਂਦੀ ਆ ਦੋਸਤੋ ਆਪਦੀ, ਘਰ ਵਿਜਿਟ ਕਰ ਲਿਓ, ਦਿਲ ਨੂੰ ਲੱਗੀ ਘਰ ਪਹੁੰਚ ਕੇ ਵੀ, ਅਤੇ ਬੇਸ਼ੱਕ ਜਿਹੜਾ ਦੋਸਤੋ ਸੌਦਾ ਕਰ ਸਕਦੇ ਹੋ ਤੁਸੀਂ, ਠੀਕ ਆ। ਅਤੇ ਆ ਜਾਓ, ਬਾਕੀ ਵਧੇਰੇ ਗੱਲਬਾਤ ਆਪਾਂ ਬਾਈ ਅਮਨਦੀਪ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਅਤੇ ਤਰੀਕ ਜਿਹੜੀ ਦੋਸਤੋ ਅੱਜ ਆਪਾਂ 22 ਫਰਵਰੀ ਨੂੰ ਵੀਡੀਓ ਬਣਾ ਰਹੇ ਹਾਂ, ਠੀਕ ਆ, ਅਤੇ ਕੱਟੀਆਂ ਤੁਹਾਨੂੰ ਦਿਖਾ ਰਹੇ ਹਾਂ। ਸੋ ਬਿਲਕੁਲ ਤਰੀਕ ਨੋਟ ਕਰਕੇ ਤੁਸੀਂ ਨਾਲ ਨਾਲ ਜਿਹੜਾ ਫੋਨ ਲਾ ਲਿਆ ਕਰੋ। ਕਈ ਵਾਰ ਆਪਾਂ ਤਰੀਕ ਤੋਂ ਬਾਅਦ ਕਾਫੀ ਦਿਨਾਂ ਬਾਅਦ ਫੋਨ ਲਾਉਣਾ ਹੁੰਦਾ ਅਤੇ ਪਸ਼ੂ ਵਿਖ ਜਾਂਦੇ ਆ। ਆ ਜਾਓ ਬਾਈ ਅਮਨਦੀਪ ਸਿੰਘ, ਸਭ ਤੋਂ ਪਹਿਲਾਂ ਵੀਰ ਅਮਨਦੀਪ ਸਤਿ ਸ਼੍ਰੀ ਅਕਾਲ। ਹਾਂਜੀ, ਮੇਰੇ ਵੱਲੋਂ ਵੀ ਸਾਰੇ ਜਿਹੜੇ ਆਪਣੇ ਰਾਜ ਸੰਧੂ ਫਾਰਮਿੰਗ ਯੂਟਿਊਬ 'ਤੇ ਜਾਂ ਫੇਸਬੁੱਕ ਪੇਜ 'ਤੇ ਜੁੜੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਅਤੇ ਤੁਹਾਨੂੰ ਜੀਓ ਐਂ ਆਖਦੇ ਵੀਰ। ਠੀਕ ਆ, ਤਾਂ ਢਿੱਲੋ, ਠੀਕ ਆ ਬਾਈ, ਮਿਹਰਬਾਨੀ। ਤਾਂ ਢਿੱਲੋ ਬਾਈ, ਹਰ ਵਾਰ ਦੀ ਤਰ੍ਹਾਂ ਅੱਜ ਵੀ ਘੱਟੋ ਘੱਟ ਵੀ 8-7 ਨਗ ਹੈਗੇ ਆ ਕੱਟੀਆਂ ਦੇ ਆਪਣੇ ਕੋਲ। ਹਾਂਜੀ ਵੀਰ ਜੀ, ਜਿੱਦਾਂ ਅੱਗੇ ਵੀ ਆਪਾਂ ਨੂੰ ਕਾਫੀ ਚਾਹੁਣ ਵਾਲੇ ਜਿਹੜੇ ਪਿਆਰ ਕਰਨ ਵਾਲੇ ਵੀਰ, ਉਹਨਾਂ ਨੇ ਝੋਟੀਆਂ ਦੀ ਡਿਮਾਂਡ ਕੀਤੀ ਸੀ। ਹਾਂਜੀ, ਅਤੇ ਆਪਾਂ ਝੋਟੀਆਂ ਲੈ ਕੇ ਆਏ ਸੀਗੇ, ਚਲੋ ਉਹ ਸੇਲ ਹੋ ਗਈਆਂ। ਉਸ ਤੋਂ ਬਾਅਦ ਕਈ ਵੀਰ ਜਿਹੜੇ ਸ਼ੌਂਕ ਰੱਖਦੇ ਆ ਅਤੇ ਪੇਮੈਂਟ ਨਹੀਂ ਇੰਨੀ ਇਨਵੈਸਟ ਕਰ ਸਕਦੇ, ਹਾਂਜੀ, ਅਤੇ ਉਹਨਾਂ ਨੇ ਕਿਹਾ ਛੋਟੇ ਡੰਗਰ ਖਰੀਦਣੇ ਆ ਵੀ ਸਸਤੀ ਰੇਂਜ ਦੇ ਥੋੜ੍ਹੇ ਜਿਹੇ ਹੋਣ, ਫਿਰ ਇੱਕ ਦੋ ਡੰਗਰ ਸਸਤੇ ਵਿੱਚ ਪਾਏ ਆ। ਠੀਕ ਆ, ਹਾਂਜੀ। ਅਤੇ ਇਹ ਵੀ ਦੋਸਤੋ ਇੱਕ ਵੱਡੀ ਕਾਰਗੁਜ਼ਾਰੀ ਹੈ ਵੀ ਆਸੇ ਪਾਸਿਓਂ ਕਿਸੇ ਭੈਣ ਭਰਾਵਾਂ ਤੋਂ ਹੀ ਕੁਲੈਕਟ ਕਰਕੇ ਇਕੱਠੇ ਕਰਕੇ ਜਿਹੜੇ ਵੀਰ ਕਈਆਂ ਨੂੰ ਪੈਸੇ ਦੀ ਜ਼ਰੂਰਤ ਹੁੰਦੀ ਆ, ਪਸ਼ੂ ਵੇਚ ਦਿੰਦੇ ਆ ਅੱਜ ਦੋਸਤੋ ਇਸ ਉਮਰ ਦੇ ਵਿੱਚ ਕੱਟੀਆਂ ਵੇਚ ਕੇ, ਅਤੇ ਕੱਲ੍ਹ ਨੂੰ ਜੇਕਰ ਆਪਾਂ ਕੱਟੀਆਂ ਲੱਭਦੇ ਹਾਂ, ਵੱਡੀਆਂ ਮੱਝਾਂ ਲੱਭਦੇ ਹਾਂ, ਝੋਟੀਆਂ ਲੱਭਦੇ ਹਾਂ, ਉਹ ਆਪਾਂ ਨੂੰ ਪੌਣੇ ਪੌਣੇ ਲੱਖ ਦੀ, ਲੱਖ ਲੱਖ ਦੀ, 1.5 ਲੱਖ ਦੀ ਪਊਗੀ ਆਉਣ ਵਾਲੇ ਸਮੇਂ ਦੇ ਵਿੱਚ, ਇਹ ਯਕੀਨੀ ਆ। ਜੇਕਰ ਆਪਾਂ ਵੇਖੋ ਕੱਟੀਆਂ ਦੀ ਲਾਈਨ ਲੱਗੀ ਆ, ਇਹ ਵੀ ਕਿਸੇ ਵੀਰ ਨੇ ਸੇਲ ਕੀਤੀਆਂ ਨੇ, ਠੀਕ ਆ ਜੀ। ਹਰ ਇੱਕ ਕਿਸਾਨ ਵੀਰ ਜਿਹੜਾ ਕਿਤੇ ਨਾ ਕਿਤੇ ਕੋਈ ਗਰਜ ਹੁੰਦੀ ਹੈ, ਚਲੋ ਪਸ਼ੂ ਵੇਚ ਦਿੰਦਾ, ਅਤੇ ਬਾਕੀ ਵੀਰ ਦੇ ਕੋਲ ਆ ਕੇ ਵੀ ਜਿਹੜੇ ਪਸ਼ੂ ਆ ਉਹਨਾਂ ਕਿਸਾਨ ਵੀਰਾਂ ਦੇ ਕੋਲ ਹੀ ਜਾਂਦੇ ਆ, ਜਿਨ੍ਹਾਂ ਦਾ ਸ਼ੌਂਕ ਹੁੰਦਾ ਜਾਂ ਲੈਣ ਦੀ ਇੱਛਾ ਹੁੰਦੀ ਹੈ ਵੀ ਆਪਾਂ ਖਰੀਦ ਲਈਏ। ਤਾਂ ਢਿੱਲੋ ਬਾਈ, ਕਰੀਏ ਸ਼ੁਰੂ ਵੀਰ। ਕੀ ਵੀਰ ਜੀ, ਜਿਹੜੀ 1 ਨੰਬਰ ਤੇ ਕੱਟੀ ਆ, ਹਾਂਜੀ, ਇਹ ਪਾਰਕੂ ਵੀਰਾਂ ਨੇ ਦੇਖ ਹੀ ਲੈਣੀ ਆ,
ਜਿੰਨੀ ਕੁ ਉਮਰ ਹੋਊਗੀ, ਮੇਰਾ ਤਾਂ ਅੰਦਾਜ਼ਾ ਕੋਈ ਸਵਾ ਸਾਲ ਤੇ ਡੇਢ ਸਾਲ ਨੇੜੀ ਆ। ਹਾਂਜੀ, ਬਾਕੀ ਜਿਹਨੂੰ ਜਿੰਨੀ ਏਜ ਦੀ ਲੱਗਦੀ ਉਹ ਵੇਖ ਕੇ ਉਹਨਾਂ ਨੇ ਨਿਰਖ ਭਰ ਕਰ ਲੈਣੀ। ਸਿਆਣੇ ਆ ਸਾਰੇ ਵੀਰ, ਬਿਲਕੁਲ ਜੀ। ਤੇ ਅੱਖ ਦੇਖ ਲਓ, ਮੰਨ ਲਓ ਜਿੱਦਾਂ ਦੀ ਲੱਗਦੀ ਤੁਹਾਨੂੰ ਨੀਲੀ ਵਾਲੀ ਦਾ। ਬਾਕੀ ਦੋਸਤੋ ਕੱਟੀ ਚੰਗੀ ਹੈ ਨਾ, ਵੀ ਸਾਰੀ ਕੱਟੀ ਚੰਗੀ, ਬ੍ਰੇਕ ਸਿੰਗੀ ਆ, ਕਿਉਂਕਿ ਖੋਲ ਕੇ ਤਾਂ ਦਿਖਾ ਨਹੀਂ ਸਕਦੇ, ਡੰਗਰ ਜ਼ਿਆਦੇ ਆ ਫਿਰ ਔਖਾ ਹੋ ਜਾਂਦਾ। ਹਾਂ ਹਾਂ, ਦਿਖਾ ਦਿਓ ਬਸ। ਬਾਕੀ ਥਣ ਥੁਣ ਜਿਹੜੀ ਹੈਗੀ ਆ ਜ਼ਰੂਰ ਵੇਖ ਲਓ ਜੀ, ਠੀਕ ਹੈ ਜੀ। ਚੰਗੀਆਂ ਸੋਹਣੀਆਂ ਥਣੀਆਂ ਨੇ ਅਤੇ ਵਿੱਥ ਫਿਰ ਵੀ ਚੰਗੀ ਵਿਖਾਉਂਦੀ ਪਈ ਆ, ਆ ਕਰੋ ਚੈੱਕ। ਸੰਧੂ ਸਾਹਿਬ ਆਪਾਂ ਡੰਗਰ ਹੀ ਉਹ ਖਰੀਦਣਾ ਜਿਹਦੇ ਥੱਲੇ ਥਣ ਭਾਂਡਾ ਚੰਗਾ, ਨਹੀਂ ਤੇ ਨਾ ਇੱਕ ਵੇਚ ਲਾਂਗੇ ਮਹੀਨੇ ਦੇ ਵਿੱਚ ਉਹ। ਬਾਕੀ ਬਰਾਬਰ ਸੂਹ ਦੇ ਨਿਸ਼ਾਨ ਵੀ ਹੈਗਾ, ਬਹੁਤੇ ਵੀਰਾਂ ਦੀ ਇੱਛਾ ਹੁੰਦੀ ਆ, ਆਪੋ ਆਪਣੇ ਦੋਸਤੋਂ ਵਿਚਾਰ ਥਿੰਕਿੰਗ ਆਪੋ ਆਪਣੀ ਆ, ਠੀਕ ਆ। ਕਈ ਵੀਰ ਪਸੰਦ ਵੀ ਕਰਦੇ ਆ ਵੀ ਪ੍ਰੋਪਰ ਨਿਸ਼ਾਨਾਂ 'ਚ ਚੀਜ਼ ਲੈਣੀ ਆ, ਉਹਨਾਂ ਵੀਰਾਂ ਲਈ ਖਾਸ ਤੌਰ 'ਤੇ ਆ। ਅਤੇ ਢਿੱਲੋ ਬਾਈ ਕਿੰਨੇ ਦੀ ਲੈ ਦੇ ਕਰਨੀ? ਇਹ 29,000 ਰੁਪਇਆ ਡਿਮਾਂਡ ਆ ਜੀ ਦਾ। 29,000 ਦੀ? ਹਾਂਜੀ, ਠੀਕ ਹੈ ਭਰਾ। ਸੋ ਦੋਸਤੋ ਕਈ ਵਾਰ ਮੈਂ ਇੱਕ ਜ਼ਿਕਰ ਕਰ ਦੇਣਾ ਹੁੰਦਾ ਕਈ ਵੀਰਾਂ ਨੂੰ, ਹੁਣ ਵੇਖੋ ਗੱਲਾਂ ਦੋ ਨੇ, ਜੇ ਰੇਟ ਨਹੀਂ ਦੱਸਦੇ ਤੇ ਕਹਿ ਦਿੱਤਾ ਜਾਂਦਾ ਬਈ ਵੀਡੀਓ ਬਣਾਉਣ ਦਾ ਨਹੀਂ ਫਾਇਦਾ। ਜੇ ਰੇਟ ਦੱਸਦੇ ਆ ਫਿਰ ਕਈ ਵੀਰਾਂ ਨੇ ਬਈ ਢਿੱਲੋ ਕਹਿ ਦੇਣਾ ਵੀ ਰੇਟ ਵੀ ਬਹੁਤ ਆ, ਵੀ ਬਹੁਤ ਤਰ੍ਹਾਂ ਦੇ ਵੀਰ ਭਰਾ ਹੁੰਦੇ ਆ। ਬਾਕੀ ਜਿਹਦੇ ਭਾਅ ਪੜਦੇ ਤੇ ਦੋਸਤੋ ਲੱਗਦੀ ਹੋਈ ਵੀ ਚਲੋ ਯਾਰ ਕੋਈ 1,000-500 ਇੱਧਰ ਉੱਧਰ ਵੀਰ ਨਾ ਹੋਗੇ, ਮਾਣ ਤਾਨ ਘਰ ਜਾ ਕੇ ਕਰ ਲਾਂਗੇ, ਉਹ ਵੀਰ ਖਾਸ ਤੌਰ 'ਤੇ ਖਰੀਦ ਸਕਦੇ ਹੋ। ਬੇਸ਼ੱਕ ਤੁਹਾਨੂੰ ਮਹਿੰਗੀਆਂ ਲੱਗਣਗੀਆਂ, ਮੈਂ ਪਹਿਲਾਂ ਜ਼ਿਕਰ ਕਰਤਾ ਮੱਝਾਂ ਲੈਣੀਆਂ ਬਹੁਤ ਔਖੀਆਂ ਨੇ, ਇੰਨੀ ਰੇਂਜ ਦੀਆਂ ਕੱਟੀਆਂ ਤੁਸੀਂ ਲੈ ਕੇ ਪਾਲ ਲਓਗੇ ਤੇ ਅੱਗੇ ਲਵੇਰਾ ਬਣ ਜੂਗਾ, ਠੀਕ ਹੈ ਜੀ। ਬਾਕੀ ਬਾਈ ਢਿੱਲੋ ਦੂਜੇ ਨੰਬਰ ਦੀ ਬੂਰੀ ਆ ਗਈ ਆ। ਹਾਂਜੀ ਬਾਈ ਜੀ, ਬੱਗੀ ਮੁੱਛ ਦੇ ਵਿੱਚ ਬੂਰੀ ਆ। ਹਾਂਜੀ, ਜਿਹੜੇ ਬੰਦਿਆਂ ਤੋਂ ਲਿਆ ਵਾ ਉਹਨਾਂ ਨੇ ਆਪਾਂ ਨੂੰ ਤਾਂ ਬਹੁਤ ਕੁਝ ਦੱਸਿਆ ਵਾ, ਬਾਕੀ ਜਿਹੜੇ ਖਿਡਾਰੀ ਵੀਰ ਆ ਯੂਟਿਊਬ ਤੇ ਸਾਰੀ ਦਿਹਾੜੀ ਬੈਠੇ ਵੇਖਦੇ ਨੇ ਵੀਡੀਓ, ਉਹਨਾਂ ਨੂੰ ਪਤਾ ਲੱਗ ਹੀ ਜਾਊਗਾ ਵੀ ਲਾਣਾ ਘਰਾਣਾ ਦਾ ਕਿੱਡਾ ਕੁ ਚੰਗਾ ਹੋਊਗਾ ਜਾਂ ਕਿੱਡਾ ਕੁ ਮਾੜਾ ਹੋਊਗਾ, ਉਹਨਾਂ ਨੇ ਵੇਖ ਹੀ ਲੈਣਾ ਹਨਾ। ਕਰੋ ਦੋਸਤੋ ਚੈੱਕ, ਠੀਕ ਆ, ਆਖੁਖ ਵੇਖੋ, ਬਹੁਤ ਵਧੀਆ ਚੰਗੀ ਸ਼ੁਕੀਨੀ ਆ, ਕੱਟੀ ਬਹੁਤ ਸੋਹਣੀ ਬਣੂਗੀ। ਜਿੱਦਣ ਆਪਾਂ ਵੱਡੀ ਕੱਟੀ ਬਿਲਕੁਲ ਫੱਬ ਗਈ ਨਾ, ਜਿੱਦਣ ਵਜਨ ਵੱਟੇ ਜੋ ਕਿ 2.5-3 ਕੁਇੰਟਲ ਹੋ ਗਿਆ ਵਜਨ, ਅਤੇ ਜਿੱਦਣ ਕਿਤੇ ਕਾਬਲ ਹੋ ਗਈ ਬਿਲਕੁਲ AI ਹੋ ਗਈ ਅਤੇ ਗੱਭਣ ਠਹਿਰ ਗਈ, ਉੱਦਣ ਪਤਾ ਲੱਗੂਗਾ ਵੀ ਕੋਈ ਸ਼ੈ ਹੈਗੀ ਹੈ ਖੜੀ, ਹੈ ਨਾ। ਲਾਲ ਬੂਰੀ ਆ ਦੋਸਤੋ, ਠੀਕ ਆ, ਬਿਲਕੁਲ ਭਖਦਾ ਪਿਆ ਰੰਗ ਅਤੇ ਹਜੇ ਬਿਲਕੁਲ ਛਾਵੇਂ ਬੰਨੀ ਆ, ਪਰ ਬਿਲਕੁਲ ਲਾਲੀ ਦੇ ਵਿੱਚ ਆ ਅਤੇ ਸੂਹ ਸਾਹ ਦੇ ਨਿਸ਼ਾਨ ਪ੍ਰੋਪਰ ਇਹਦੇ ਵੀ ਪੂਰਾ, ਅਤੇ ਬਿਲਕੁਲ ਥਣ ਥੁਣ ਵੇਖ ਲਓ, ਠੀਕ ਆ। 4 ਥਣ ਆ ਮੈਨੂੰ ਲੱਗਦਾ, 4 ਥਣ ਹੈ। ਆ ਕਰੋ ਚੈੱਕ, ਵੱਟ ਬੂਟ ਚੰਗੇ ਖਾਸੇ ਆ ਤੇ ਥੋੜੀ ਹੇਅਰ ਗਰੋਥ ਆ ਤਾਂ ਕਰਕੇ ਥੋੜੇ ਮੇਰਾ ਕਰਕੇ ਥੋੜਾ ਜਿਹਾ ਨਾ ਉਹ ਹੈਗਾ ਨਹੀਂ ਤੇ ਅੱਛਾ 4 ਹੀ ਆ, ਠੀਕ ਆ, ਬਾਕੀ ਚੰਗੀ ਆ ਸੋਹਣੀ। ਤੇ ਢਿੱਲੋ ਬਾਈ ਇਹਦਾ ਮੁੱਲ ਇਹਦਾ? ਵੀਰੇ ਬਹੁਤ ਬੰਦਿਆਂ ਨੇ ਡਿਮਾਂਡ ਕੀਤੀ ਸੀਗੀ, ਜੇ ਕੋਈ ਹੋਇਆ ਚਾਹੁਣ ਵਾਲਾ ਹਾਂਜੀ ਤਾਂ ਦੇ ਦਾਂਗੇ ਜ਼ਰੂਰ। ਚਲੋ ਜੇ ਕਿਸੇ ਨੂੰ ਮਹਿੰਗੀ ਲੱਗੂਗੀ ਤਾਂ ਫਿਰ ਉਹ ਤੇ ਕਹਿਣਾ ਘਰੇ ਤਾਂ ਖੜੀਆਂ ਹੀ ਕਰਮ ਵਾਲੀਆਂ, ਠੀਕ ਆ ਜੀ। ਹਾਂ, ਇਹਦਾ ਫੋਨ ਤੇ ਦੱਸਾਂਗੇ ਜੇ ਕੋਈ ਹੋਇਆ ਤਾਂ। ਲਓ ਵੀ ਦੋਸਤੋ ਇਹਦਾ ਖਾਸ ਤੌਰ ਤੇ ਤੁਸੀਂ ਫੋਨ ਤੇ ਜਿਹੜਾ ਗੱਲਬਾਤ ਕਰ ਲਿਓ, ਫੋਨ ਤੇ ਬਾਈ ਦੱਸ ਦੂਗਾ ਜੇ ਕਿਸੇ ਵੀਰ ਦੇ ਪਸੰਦ ਹਨਾ ਆਉਂਦੀ ਆ, ਤੇ ਖਾਸ ਤੌਰ ਤੇ ਫੋਨ ਤੇ ਤੁਸੀਂ ਸੰਪਰਕ ਕਰ ਲਿਓ, ਰੇਟ ਦੱਸਿਆ ਜਾਊਗਾ ਫੋਨ ਤੇ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਆ ਨੀਲੀ ਦੀ ਕੱਟੀ ਆ, ਨੀਲੀ ਰਾਵੀ ਦੀ ਸਿੱਧਾ ਪਟਾ ਸਟੇਟ ਪਟੇ 'ਚ ਆ, ਠੀਕ ਆ। ਅਤੇ ਅੱਖ ਉੱਖ ਜਿਹੜੀ ਆ ਬਿੱਲੀ ਆ, ਅਤੇ ਬਾਕੀ ਮਾਰਕਿੰਗ ਆ ਜਿਹੜੀ ਦੋਸਤੋ ਹਰ ਇੱਕ ਪਸ਼ੂ ਦੇ ਤੁਹਾਨੂੰ ਚਾਰੇ ਪਰ ਧੋਤੇ ਮਿਲਣਗੇ, ਠੀਕ ਆ। ਅਤੇ ਢਿੱਲੋ ਕਿੰਨੀ ਕੁ ਉਮਰ ਦੀ ਵੀਰ? ਇਹਦੀ ਵੀ ਬਾਈ ਇੱਥੇ ਕੋਈ 1.25 ਸਾਲ ਕਹਿ ਲਓ ਜਾਂ 1.5 ਦੇ ਕਹਿ ਲਓ, ਨੇੜੇ ਪੈਣੇ, ਠੀਕ ਆ। ਮੰਨ ਲਓ ਉਮਰਾਂ ਦਾ ਤਾਂ ਵੀਰ ਆਪਾਂ ਕਿਹੜਾ ਘਰੇ ਸਵਾਈਆਂ ਇਹ ਲੈ ਕੇ ਆਉਂਦੀਆਂ ਹਨਾ, ਆਪਾਂ ਸਿੰਘਾਂ ਦੇ ਹਿਸਾਬ ਨਾਲ ਐਸਟੀਮੇਟ ਲਾ ਕੇ 1.25 ਸਾਲ 1.5 ਸਾਲ ਦੇ ਨੇੜੇ ਮੰਨ ਲੈਂਦੇ ਹਾਂ ਵੀ 1.25 ਸਾਲ 1.5 ਸਾਲ ਇੱਥੇ ਮੰਨ ਲਈਏ, ਇੱਥੇ ਉਮਰ ਹੋਊਗੀ ਜੀ। ਹਾਂ, ਲਓ ਵੀ ਦੋਸਤੋ ਦਰਸ਼ ਚਾਹੁਣ ਵਾਲੇ ਵੇਖ ਹੀ ਲੈਣੇ ਆ ਜੀ, ਜਿਹਨੂੰ ਮੰਨ ਲਓ ਜਿੰਨੀ ਉਮਰ ਦੀ ਲੱਗਦੀ ਆ, ਜੇ 5 ਕਿਲੋ ਵਾਲੀ ਦੀ ਲੱਗਦੀ 5 ਕਿਲੋ ਵੇਖ ਲੈਣ, ਜੇ 8 ਕਿਲੋ ਵਾਲੀ ਦੀ ਲੱਗਦੀ 8 ਵੇਖ ਲੈਣ, ਜੇ 15 ਕਿਲੋ ਵਾਲੀ ਦੀ ਲੱਗਦੀ 15 ਵੇਖ ਲੈਣ, ਕਿਉਂਕਿ ਸਾਰੇ ਨੈਟ ਤੇ ਬਿਲਕੁਲ ਕਰਨ ਵਾਲੇ ਬੰਦੇ ਆ ਜਿਹੜੇ ਵੀਡੀਓ ਵੇਖਦੇ ਆ ਨਾ। ਬਿਲਕੁਲ ਬਿਲਕੁਲ, ਤੇ ਕੱਟੀ ਚੰਗੀ ਆ ਦੋਸਤੋ, ਠੀਕ ਆ, ਮੂੰਹ ਮੱਥੇ ਦੀ ਵੀ ਚੰਗੀ ਆ, ਆ ਵੇਖੋ, ਤੇ ਵੇਲ ਵੂਲ ਵੀ ਚੰਗੀ, ਕੱਟੀ ਬਣੂਗੀ ਚੰਗੀ। ਬਾਕੀ ਅੱਗੇ ਜਿਹੜਾ ਵੀਰ ਸੇਵਾ ਕਰ ਲੂਗਾ ਉਹ ਲੈ ਜੇ ਬੇਸ਼ੱਕ, ਠੀਕ ਆ ਜੀ। ਖਰਚਾ ਵੀ ਜਿਹੜੇ ਵੀਰ ਨੇ ਹੁਣ ਕਾਫੀ ਕਰਨਾ ਇਹਨਾਂ ਪਸ਼ੂਆਂ ਦੇ, ਨਿੱਕੇ ਪਸ਼ੂ ਬੇਸ਼ੱਕ ਪਰ ਮਿਲਦੇ ਜਿਹੜੇ ਦੋਸਤੋ ਮਹਿੰਗੇ ਆ, ਠੀਕ ਆ, ਕਿਤੋਂ ਵੀ ਲੈ ਲਈਏ ਮਿਲਦੇ ਮਹਿੰਗੇ ਆ। ਤੇ ਬਾਕੀ ਢਿੱਲੋ ਬਾਈ ਦਾ ਕੀ ਲੈਦੇ ਆ? ਇਹਦਾ ਬਾਈ ਜੀ 26,000 ਰੁਪਇਆ ਮੰਨਦਾ ਜੀ। 26,500? ਹਾਂਜੀ, ਮਾਨਤਾਨ ਹੋ ਜੂ ਵਿੱਚੋਂ, ਠੀਕ ਆ ਬਈ। ਹਾਂਜੀ, 26,500 ਜਿਹੜਾ ਦੋਸਤੋ ਇਸ ਕੱਟੀ ਦਾ ਮੁੱਲ ਆ, ਠੀਕ ਆ। ਤੇ
ਜਿਸ ਵੀਰ ਨੇ ਖਰੀਦਣੀਆਂ, ਤੁਸੀਂ ਜਿਹੜਾ ਵਾਧਾ ਘਾਟਾ ਕਰਨਾ ਤੁਸੀਂ ਤੁਹਾਡਾ ਅਤੇ ਇਹਦਾ ਬਾਈ ਓਨਰ ਦਾ ਜਿਹੜਾ ਦੋਸਤੋ ਆਪਸੀ ਮੇਲ ਆ, ਠੀਕ ਆ। ਵਾਧਾ ਘਾਟਾ ਕਿੰਨਾ ਕਰਵਾਉਣਾ ਚਾਹੁੰਦੇ ਤੁਸੀਂ ਉਹ ਜ਼ਰੂਰ ਜਿੰਨਾ ਵੀ ਕਰਵਾ ਸਕਦੇ ਹੋ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਹੈਗੀ ਆ ਸਿੱਧੇ ਪੜੇ ਦੇ ਵਿੱਚ ਆਪਾਂ ਤੁਹਾਨੂੰ ਕੱਟੀ ਦਿਖਾ ਰਹੇ ਹਾਂ, ਇਹ ਵੀ ਉਮਰ ਤਕਰੀਬਨ ਇੰਨੀ ਕੁ ਮੰਨ ਲਈਏ ਪੌਣੇ ਡੇਢ ਸਵਾ ਸਾਲ ਡੇਢ ਸਾਲ ਇਹ ਡੇਢ ਸਾਲ ਦੀ ਹੋਊਗੀ ਕਿਉਂਕਿ ਉਹਨਾਂ ਨੂੰ ਭਾਰੀ ਆ ਇਹ ਝੋਟੀ। ਬਾਕੀ ਤੁਸੀਂ ਮਾਝੇ 'ਚ ਰਹਿੰਦੇ ਆ, ਕਈ ਵੀਰਾਂ ਨੇ ਕਹੀ ਜਾਣਾ ਇਹ ਫਿਰੋਜ਼ਪੁਰ ਲੈਣ ਦੀ, ਪਰ ਫਿਰੋਜ਼ਪੁਰ ਦੀ ਨਹੀਂ ਇਹ, ਮਾਝੇ ਲੈਣ ਦੀ ਕੱਟੀ ਆ। ਕਿਉਂਕਿ ਮਾਝੇ ਲੈਣ ਦੀਆਂ ਇੱਕ ਦੋ ਨਿਸ਼ਾਨੀਆਂ ਹੈਗੀਆਂ, ਵੈਸੇ ਤਾਂ ਚਲੋ ਸਾਰੇ ਸਿਆਣੀ ਆ, ਪਰ ਮਾਝੇ ਦੇ ਵਿੱਚ ਜਿਹੜੀ ਅੱਖ ਬਹੁਤ ਮੋਟੀ ਆਉਂਦੀ ਆ ਬਿਲਕੁਲ, ਤੇ ਡੂੰਘ ਜਿਹੜਾ ਜ਼ਿਆਦਾ ਮਾਝੇ ਦੀ ਮੈਂ ਦੇਖਿਆ ਜਿੰਨੇ ਵੀ ਡੰਗਰ ਵੇਖੇ ਆ, ਕੱਟੀ ਪਿਆਰੀ ਆ ਵੀ, ਕੱਟੀ ਇਹ ਵੀ ਚੰਗੀ ਆ ਦੋਸਤੋ। ਕਿਉਂਕਿ ਜੇਕਰ ਕਿਸੇ ਦਾ ਸ਼ੌਂਕ ਆ ਦੋਸਤੋ ਸ਼ੌਕੀਨ ਵੀਰ ਦਾ, ਉਹਨੂੰ ਚੀਜ਼ ਮਿਲ ਜਾਣੀ, ਮੈਨੂੰ ਲੱਗਦਾ ਵੀ ਇਸ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ। ਹੋ ਸਕਦਾ ਵੀ ਇਹ ਜਿਹੜੀਆਂ ਕੱਟੀਆਂ ਇੱਕ ਕਿੱਲੇ ਦੇ ਖੜੀਆਂ ਨੇ, ਇਹ ਆਪਾਂ ਜੇਕਰ ਵੇਖਣ ਤੁਰੀਏ ਤਾਂ ਹੋ ਸਕਦਾ ਵੀ ਆਪਾਂ 10 ਪਿੰਡ ਵੀ ਤੋਰਾ ਫੇਰਾ ਕਰ ਲਈਏ ਅਤੇ ਪਸ਼ੂ ਆਪਾਂ ਨੂੰ ਕਿਤੇ ਲੱਭੇ ਨਾ, ਜੇ ਲੱਭੇ ਹੋ ਸਕਦਾ ਵੀ ਅੱਗੋਂ ਕੋਈ ਮਾਲਕ ਵੇਚਣ ਦਾ ਚਾਹਵਾਨ ਨਾ ਹੋਵੇ। ਪਰ ਇੱਥੇ ਜਿਹੜੀਆਂ ਸਾਰੀਆਂ ਓਵਰਆਲ ਜਿੰਨੀਆਂ ਤੁਹਾਨੂੰ ਵਿਖਾ ਰਹੇ ਹਾਂ ਸਾਰੀਆਂ ਵਿਕਾਊ ਆ, ਵਿਕਰੀ ਦੇ ਲਈ ਆ ਖਾਸ ਤੌਰ 'ਤੇ, ਠੀਕ ਆ। ਦਿਖਾ ਦੇ ਆ ਕਰੋ ਚੈੱਕ ਜੀ, ਠੀਕ ਆ। ਥਾਣਾ ਜਦੋਂ ਤੁਸੀਂ ਵੇਖ ਸਕਦੇ ਸੋਹਣੇ ਥਾਣਾ, ਠੀਕ ਆ, ਤੇ ਕਰਮ ਵਾਲੀਆਂ ਬਾਕੀ ਆਉਣ ਵਾਲਾ ਸਮਾਂ ਜਿਹੜਾ ਦੋਸਤੋ ਚੰਗਾ ਹੋਵੇਗਾ, ਤੇ ਆਪਣੀ ਗਰੰਟੀ ਹੋਊਗੀ ਵੀ ਨਾ ਤਾਂ ਪੰਜਾਂ ਥਣਾਂ ਵਾਲੀ ਲਈ ਅੱਜ ਤੱਕ ਨਾ ਲਵਾਂਗੇ। ਬੋਲੇ ਦਾ ਬਾਈ ਕਿੰਨਾ? ਇਹਦਾ ਬਾਈ ਜੀ ਮੁੱਲ ਹੈਗਾ 28,000 ਰੁਪਈਆ ਜੀ। 28 ਹੈ? ਹਾਂਜੀ, ਠੀਕ ਆ। ਕੱਟੀ ਚੰਗੀ ਆ ਵੈਸੇ, ਠੀਕ ਆ। ਮੁੱਲ ਦੋਸਤੋ 28,000 ਕਿਹੜਾ ਕੀ ਇਹਦੇ ਬਾਰੇ ਬੋਲਣਾ ਆਪਾਂ, ਠੀਕ ਆ। ਬਾਕੀ ਤੁਸੀਂ ਵੇਖ ਲਿਓ ਜਿਹੜੇ ਵੀਰ ਨੇ ਖਰੀਦਣੀ ਹੈ, ਮੈਂ ਨਾ ਵੀ ਇੱਕ ਵਾਰੀ ਘਰੇ ਵਿਜਿਟ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜੇ ਰੇਟ ਕਿਤੇ ਵੱਧ ਘੱਟ ਲੱਗਦਾ ਹੋਵੇ ਨਾ ਤਾਂ ਘਰੇ ਵਿਜਿਟ ਕਰ ਲਿਆ ਕਰੋ, ਸਾਰੇ ਸ਼ੰਕੇ ਦੂਰ ਹੋ ਜਾਣਗੇ ਵੀ ਤੁਹਾਡੀ ਪਸੰਦ ਦੀ ਚੀਜ਼ ਤੁਹਾਨੂੰ ਮਿਲ ਜੂਗੀ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਕੱਟੀ ਆ, ਠੀਕ ਆ, ਅਤੇ ਇਹ ਵੀ ਆਪਾਂ ਬਾਈ ਦੱਸੀਏ ਵੀ ਹੁਣ ਇਹਦਾ ਕਿੰਨਾ ਹੈਗਾ ਮੁੱਲ ਅਤੇ ਕੀ ਭਾਅ ਪੜਤਾ ਅਤੇ ਬਾਕੀ ਉਮਰ ਕਿੰਨੀ ਕਹਿੰਦੀ? ਇਹ 1.5 ਸਾਲ ਦੀ ਹੈ ਵੀਰੇ, ਠੀਕ। ਮੁੱਲ 33,000 ਰੁਪਈਆ ਵਾ, ਠੀਕ ਆ। ਆਰਡਰ ਜ਼ਰੂਰ ਵਿਖਾ ਦਿਓ। ਬਾਕੀ ਪੂਰਾ ਜਿਹੜਾ ਦੋਸਤੋ ਤੁਸੀਂ ਸਕਰੀਨ 'ਤੇ ਦੇਖ ਲਓ, ਕੱਟੀ ਚੰਗੀ ਆ, ਠੀਕ ਆ, ਅਤੇ 1.5 ਸਾਲ ਦੀ ਉਮਰ ਆ। ਬਾਕੀ ਥਾਣ ਇੱਕ ਜਿਹੜਾ ਮਗਰਲਾ ਉਲਟ ਬਹਿਣੀ ਵਾਲਾ ਉਹ ਚਿੱਟਾ ਵਾਈਟ ਆ, ਠੀਕ ਆ। ਅਤੇ ਆ ਕਰੋ ਚੈੱਕ, ਕੱਟੀ ਚੰਗੀ ਆ। ਅਤੇ ਮੁੱਲ ਕਿੰਨਾ ਦੱਸਿਆ ਭਾਅ ਜੀ ਦਾ? 33,000 ਰੁਪਏ। 33,000, ਠੀਕ ਆ। ਪਸ਼ੂ ਜਿਹੜੇ ਦੋਸਤੋ ਪਹਿਲਾਂ ਜ਼ਿਕਰ ਕੀਤਾ ਸੀ ਵੀ ਘੱਟੋ ਘੱਟ 12-14 ਤੋਂ ਲੈ ਕੇ ਘੱਟੋ ਘੱਟ 32-33,000 ਦੀ ਰੇਂਜ ਅੱਜ ਹੈਗੀ ਆ ਪਸ਼ੂਆਂ ਦੀ, ਅਤੇ ਕੱਟੀਆਂ ਬਹੁਤ ਪਿਆਰੀਆਂ ਨੇ। ਜਿਹੜੀ ਵੀ ਤੁਹਾਨੂੰ ਨੰਬਰ ਜਿਹੜੇ ਜਿੰਨੇ ਨੰਬਰ ਵਾਲੀ ਵੀ ਚੀਜ਼ ਸਿਲੈਕਟ ਲੱਗਦੀ ਹੋਈ, ਖਾਸ ਤੌਰ 'ਤੇ ਉਹ ਨੰਬਰ ਦਾ ਵੇਰਵਾ ਪਾ ਕੇ ਗੱਲਬਾਤ ਕਰ ਲਿਓ। ਰੇਟ ਆਪਾਂ ਨਾਲੋਂ ਨਾਲ ਤਾਂ ਦੱਸੀ ਜਾਂਦੇ ਹਾਂ ਵੀ ਤੁਹਾਨੂੰ ਰਾਹ ਮਿਲ ਜੇ, ਕਿਉਂਕਿ ਥੋੜ੍ਹੀ ਬਾਧੀ ਗੱਲਬਾਤ ਉੱਪਰ ਹੇਠਾਂ ਹੋ ਸਕਦੀ ਹੈ, ਕੋਈ ਜ਼ਿਆਦਾ ਮਾਰਜਨ ਨਹੀਂ ਹੈਗਾ, ਕਿਉਂਕਿ ਪਸ਼ੂ ਅੱਗੋਂ ਵੀ ਸ਼ਾਇਦ ਬਾਈ ਨੂੰ, ਮੈਨੂੰ ਲੱਗਦਾ ਵੀ ਕੋਈ ਵੀਰ ਵੀ ਆ ਜਿੱਥੋਂ ਕੋਈ ਪਸ਼ੂ ਚੁੱਕਦਾ ਥੋੜ੍ਹੇ ਬਹੁਤ ਉੱਚੇ ਪਸ਼ੂ ਹੋਏ ਪਏ ਆ। ਅਤੇ ਢਿੱਲੋ ਆ ਦੋਵੇਂ ਕੱਟੇ ਆ? ਹਾਂਜੀ ਬਾਈ ਜੀ, ਇਹ 1470 ਦੱਸਦਾ। ਹਾਂਜੀ, ਮਾਂ ਬਦਨੀ ਵਾਲੇ ਬਲੀ ਦੀ ਆ, ਠੀਕ ਆ ਜੀ। ਪੀਕ ਲੈਵਲ ਦਾ 17-18 ਸੀ, ਅੱਜ ਵੀ 13-14 ਆਪਣੇ ਘਰੇ ਚੋ ਸਕਦਾ, ਠੀਕ ਹੈ। ਮਾਂ ਜੀ ਕੋਲ ਹੀ ਆਪਣੇ ਆਪਣੇ ਘਰੇ ਖੜੀ ਆ, 13-14 ਦੀ ਚਵਾਈ ਹੈਗੀ ਆ। ਹਾਂ, ਚਵਾਈ 13 ਕਿਲੋ ਮੰਨ ਕੇ ਚੱਲੇ, 1470 ਦੱਸ ਦਾ ਬੱਚਾ ਨੇ। ਹਾਂਜੀ, ਠੀਕ ਆ। ਕੱਟਾ ਦੋਸਤੋ ਵੇਖੋ, ਠੀਕ ਆ, ਤੇ ਮੁਰਰ ਦੇ ਵਿੱਚ ਕੱਟਾ ਜਿਹੜਾ ਇਹ ਪੈਂਦਾ ਪੂਰਾ, ਤੇ ਬਰੀਡ ਵਿੱਚ ਆ ਕੱਟਾ, ਇਹ ਵੀ ਕੱਟਾ ਚੰਗਾ ਬਰੀਡ ਦੇ ਵਿੱਚ ਆ। ਉਮਰ 3-4 ਮਹੀਨੇ ਦੀ? ਹਾਂ, ਬਸ 4 ਮਹੀਨੇ ਦੇ ਨੇੜੇ, 4 ਮਹੀਨੇ ਦੇ ਨੇੜੇ ਤੇੜੇ ਉਮਰ ਆ। ਇੱਕ ਹੋਰ ਕੱਟਾ ਨੀਲੀ ਦਾ ਬਾਈ, ਇਹ ਕਿਹੜੇ ਸੀਮਨ ਦਾ ਸੀਗਾ? ਇਹ ਪੈਸਟਲ ਦਾ ਬਾਈ ਜੀ, ਡਾਇਰੈਕਟ ਕ੍ਰੋਸ ਦਾ। ਅੱਛਾ ਜੀ, ਹਾਂਜੀ, ਠੀਕ ਆ। ਇਹ ਡਾਇਰੈਕਟ ਕ੍ਰੋਸਿੰਗ ਦਾ ਜਿਹੜਾ ਦੋਸਤੋ ਪਿਸਟਲ ਦਾ, ਇਹ ਮੇਰਾ ਕੱਟਾ 2 ਵਾਰ ਵਹਿ ਗਿਆ ਵਾ, ਪਰ ਮੈਂ ਕਿਸੇ ਜ਼ਿਮੀਂਦਾਰ ਨੂੰ ਦੇਣਾ ਚਾਹਣਾ, ਪਰ ਇਹ ਕੱਟਾ ਜਿਹੜਾ ਵੀ ਲੈਂਦਾ ਗੁੱਜਰ ਹੀ ਲੈਂਦਾ ਵਾ, ਤੇ ਮੈਨੂੰ ਐ ਆ ਵੀ ਗੁੱਜਰ ਥੋੜਾ ਜਿਹਾ ਡੰਗਰ ਤੋਰ ਤੋਰ ਕੇ ਜ਼ਬਾਨ ਦੇ, ਕੋਈ ਸ਼ੌਂਕੀ ਬੰਦਾ ਲੈ ਜੇ ਤਾਂ ਚੱਲ ਵਧੀਆ ਗੱਲ। ਹਾਂਜੀ, ਆ ਚੱਕਰ ਆ। ਚਲੋ ਜ਼ਰੂਰ ਜੀ, ਉਮਰ ਜਿਹੜੀ ਦੋਸਤੋ 3-4 ਮਹੀਨੇ ਦੀ ਜਿਹੜੀ ਉਮਰ ਇਹਨਾਂ ਦੋ ਕੱਟਿਆਂ ਦੀ, ਖਰੀਦ ਸਕਦੇ ਹੋ ਕੱਟੇ ਸੋਹਣੇ ਆ, ਜੋੜੀ ਲੈ ਜਾਓਗੇ ਇੱਕ ਇੱਕ ਕਰਕੇ ਲੈ ਜਾਓਗੇ, ਤੁਹਾਡੇ ਆਪੋ ਆਪਣਾ ਕਿਸੇ ਦੀ ਹਨਾ ਇੱਛਾ। 10,000 ਰੁਪਈਆ ਮਤਲਬ ਵੀਰੇ, 10,000। ਹਾਂਜੀ, ਤੇ ਮਗਰਲੇ ਦਾ ਆਪਾਂ ਪਿਸਟਲ ਦਾ ਉਹ ਤਾਂ ਬੱਚੇ ਦਾ ਨਹੀਂ ਪੁੱਛਿਆ, ਉਹਦਾ ਮੌਕੇ ਤੇ ਜੇ ਕੋਈ ਹੋਊਗਾ ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ, ਜੇ ਕੋਈ ਘਰੇ ਰੱਖਣ ਵਾਲਾ ਬੰਦਾ ਹੋਇਆ ਤਾਂ, ਠੀਕ ਆ। ਹੈ ਭਾਅ ਜੀ, ਇਹਨਾਂ ਭਾਅ ਜੀ ਆ ਉਹ 15,000 ਦਾ ਦੇ ਦਾਂਗੇ।
ਠੀਕ ਹੈ ਠੀਕ ਹੈ। ਬਾਕੀ ਦੋਸਤੋ ਕਿਸੇ ਚੰਗੇ ਸੀਮਨ ਮੰਨ ਲਓ ਚੰਗੇ ਬੋਲਣੇ ਜਿਹੜੇ ਆਪਣੇ ਹਨਾ ਪ੍ਰਾਈਵੇਟ ਚੰਗੇ ਬੋਲਣੇ ਉਹਨਾਂ ਦੇ ਬੱਚੇ ਪਤਾ ਡਾਇਰੈਕਟ ਕ੍ਰੋਸਿੰਗ ਕਰਨ ਜਾਈਏ ਗੱਡੀ ਦਾ ਖਰਚਾ ਵੀ ਆਉਂਦਾ 4-5 ਹਜ਼ਾਰ ਤਾਂ ਉਹ ਵੀ ਖਰਚਾ ਆ ਜਾਂਦਾ। ਬਿਲਕੁਲ ਬਿਲਕੁਲ ਹਾਂ ਆ ਚੱਕਰ ਆ। ਠੀਕ ਹੈ ਤੇ ਇਹ ਕੱਟੀ ਆ ਗਈ ਇੱਕ। ਹਾਂਜੀ ਇਹ ਬਹੁਤ ਪਿਆਰੀ ਲੱਗੀ ਮੈਨੂੰ। ਆਪਾਂ ਪਿੱਛੇ ਜੇ ਇੱਦਾਂ ਦੀ ਇੱਕ ਝੋਟੀ ਵੇਚੀ ਸੀ ਉਦੋਂ ਜਿਹੜੇ ਬੰਦੇ ਆਏ ਸੀ ਦਾਦੇ ਵਾਸ ਵਾਲੇ ਬਲਾਡੇ ਵਾਲੇ ਉਹਦੀ ਕਾਫੀ ਜੀ ਲੱਗੀ ਕਰਕੇ ਮੈਨੂੰ ਖਰੀਦ ਲਈ। ਬਸ ਸੋਹਣੀ ਲੱਗੀ ਮੈਂ ਕਿਹਾ ਇਹੋ ਜਿਹੀ ਬੰਗੀ ਜੀ ਮੱਛੀ ਕੱਟੀ ਚੱਲ ਘਰੇ ਸਫੇਦੀ। ਚਲੋ ਇਹਨਾਂ ਵੀ ਥੋੜੀ ਆ ਸਫੇਦੀ ਘੱਟ ਸਫੇਦੀ ਜੈਜ ਮਾਰਕਿੰਗ ਦਾ ਚਾਰੇ ਪੈਰਾਂ ਦੇ ਵੀਰ। ਬਿਲਕੁਲ ਜਿੰਨੀ ਕੁ ਵੀਰਾਂ ਦੀ ਹੁੰਦੀ ਇੱਛਾ ਵੀ ਆਪਾਂ ਇੰਨੀ ਕਾਲੀ। ਹਾਂ ਤੇ ਹੁਣ ਹੋਣਾ ਦੇਖ ਲਓ ਦਿਖਾ ਦਿਓ ਜੇ ਕਿਸੇ ਨੂੰ ਪਸੰਦ ਆਊ ਤਾਂ ਜ਼ਰੂਰ। ਆ ਵੇਖੋ ਜੀ ਠੀਕ ਆ ਥਾਣ ਥੁਣ ਪੂਰਾ ਗੌਰ ਨਾਲ ਦੇਖ ਲਓ ਚਾਰ ਥਾਣੇ ਠੀਕ ਆ। ਬਾਕੀ ਉਮਰ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਥਾਣ ਜਿਹੜਾ ਦੋਸਤੋ ਪਿਆਰੀ ਢਿੱਲਾਵਣ ਬਹੁਤ ਜ਼ਿਆਦਾ ਕੱਟੀ ਦਾ ਢਿੱਲੀ ਢੁੱਲੀ ਕਾਫੀ ਜ਼ਿਆਦਾ ਹੈ। ਜ਼ਿਕਰ ਕੀਤਾ ਸੀਗਾ ਵੀ ਟੇਢੇ ਕੱਟ ਦੇ ਵਿੱਚ ਝੋਟੀ ਆ ਬਣੀ ਆ ਗੱਭਣ ਆ ਚੈੱਕ ਪਾਸ ਆ ਠੀਕ ਆ ਠੀਕ ਆ। ਉਮਰ ਜਿਹੜੀ ਦੋਸਤੋ ਇਸਦੀ ਤਕਰੀਬਨ 3 ਕੁ ਸਾਲ ਦੇ ਨੇੜੇ ਤੇੜੇ ਆ ਠੀਕ ਆ ਤੇ 2 ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ ਆ ਅਤੇ ਡਾਕਟਰ ਸਾਹਿਬ ਤੋਂ ਚੈੱਕ ਪਾਸ ਹੋਈ ਆ ਕਿ ਕਿਸੇ ਵੀਰ ਨੇ ਵੀ ਮਤਲਬ ਇਹ ਆ ਵੀ ਖਾਸ ਤੌਰ 'ਤੇ ਤੁਸੀਂ ਸੰਪਰਕ ਕਰ ਲਿਓ ਬਾਈ ਦੇ ਨਾਲ ਜੇਕਰ ਦੋਸਤੋ ਵੇਚਣੀ ਆ ਤਕਰੀਬਨ ਹੋ ਸਕਦਾ ਵੀ ਸੇਲ ਕਰਨੀ ਹੋਵੇ ਅਤੇ ਸੇਲ ਜ਼ਰੂਰ ਕਰਨੀ ਆ। ਬਾਕੀ ਕਿਸੇ ਸ਼ੌਂਕੀ ਵੀਰ ਨੇ ਜੇਕਰ ਲੈਣੀ ਆ ਝੋਟੀ ਤੁਸੀਂ ਖਰੀਦ ਸਕਦੇ ਹੋ ਗੱਭਣ ਚੈੱਕ ਪਾਸ ਆ ਆਪਣਾ ਡਾਕਟਰ ਕੋਈ ਵੀ ਵੀਰ ਜ਼ਰੂਰ ਚੈੱਕ ਕਰਵਾ ਕੇ ਬੇਸ਼ੱਕ ਲੈ ਕੇ ਜਾ ਸਕਦਾ 2 ਮੰਥ ਦੀ ਗੱਭਣ ਚੈੱਕ ਪਾਸ ਆ। ਬਾਕੀ ਤੁਸੀਂ ਫੇਸ ਦੀ ਕੁਆਲਿਟੀ ਇੱਕ ਵਾਰੀ ਜ਼ਰੂਰ ਦੇਖ ਲਓ ਠੀਕ ਆ ਜੀ। ਬਾਕੀ ਮਾਰਕਿੰਗ ਜਿਹੜੀ ਹੈਗੀ ਦੋਸਤੋ ਸਾਰੀ ਜਾਇਜ਼ ਮਾਰਕਿੰਗ ਆ ਅਤੇ ਪਲੀ ਭਲਾਈ ਆ ਠੀਕ ਆ ਜੀ। ਪੁੱਠਾ ਪੱਠਾ ਬਹੁਤ ਜਗ੍ਹਾ ਚੌੜਾ ਚੰਗਾ ਪੁੱਠਾ ਅਤੇ ਕੱਦ ਕੁੱਦ ਚੰਗਾ ਸੋਹਣਾ ਝੋਟੀ ਦਾ ਜ਼ਰੂਰ ਖਰੀਦ ਸਕਦੇ ਹੋ ਇਹਦੀ ਖਾਸ ਤੌਰ 'ਤੇ ਗੱਲਬਾਤ ਕਰ ਸਕਦੇ ਹੋ। ਅਤੇ ਢਿੱਲੋ ਬਾਈ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ। ਮੋਬਾਈਲ ਨੰਬਰ ਹੈਗਾ ਬਾਈ ਜੀ ਮੇਰਾ 84-276 ਹਾਂਜੀ 41-030 ਹਾਂਜੀ 84-276-41-030 ਠੀਕ। ਅਤੇ ਇੱਕ ਮੈਂ ਜ਼ਰੂਰ ਕਹਿਣਾ ਚਾਹੁੰਦਾ ਜਿਹੜੇ ਰਾਜ ਸੰਧੂ ਫਾਰਮ 'ਤੇ ਆਪਣਾ ਵੀਡੀਓ ਦੇਖਦੇ ਆ ਕਮੈਂਟ ਕਈ ਵੀਰ ਕਰਦੇ ਆ। ਚਲੋ ਕਮੈਂਟ ਕਰਨਾ ਕੋਈ ਮਾੜੀ ਗੱਲ ਨਹੀਂ, ਕਮੈਂਟ ਕਰਨਾ ਚਾਹੀਦਾ, ਚੰਗਾ ਕਰੋ ਮਾੜਾ ਕਰੋ ਆਪੋ ਆਪਣੀ ਸੋਚ ਹੁੰਦੀ ਆ। ਪਰ ਜੇ ਕੋਈ ਗਲਤ ਕਮੈਂਟ ਕਰਦਾ ਤੇ ਇੰਨੀ ਕੁ ਜ਼ਰੂਰਤ ਰੱਖਿਆ ਕਰੋ ਵੀਰੇ ਵੀ ਆਪਦਾ ਕੰਟੈਕਟ ਨੰਬਰ ਜ਼ਰੂਰ ਦਿਆ ਕਰੋ ਥੱਲੇ। ਤੇ ਜੇ ਕੋਈ ਗਲਤ ਬੋਲਦਾ ਜਾਂ ਮੰਨ ਲਓ ਧੋਖਾ ਕੀਤਾ ਹੋਵੇ ਕਿਸੇ ਨਾਲ ਮੈਂ ਜਾਂ ਕੋਈ ਠੱਗੀ ਮਾਰੀ ਹੋਵੇ ਉਹ ਜ਼ਰੂਰ ਵੀਡੀਓ ਦੇ ਵਿੱਚ ਨੰਬਰ ਦਿਆ ਕਰੋ ਜਾਂ ਦੱਸਿਆ ਕਰੋ ਵੀ ਆਹ ਵੀਰ ਨੇ ਮੰਨ ਲਓ 15 ਕਿਲੋ ਵਾਲੀ ਮੱਝ ਕਹਿ ਕੇ ਦਿੱਤੀ ਤੇ ਨਿਕਲੀ 8 ਕਿਲੋ ਵਾਲੀ, ਦੱਸਿਆ ਕਰੋ। ਕਿਉਂਕਿ ਆਪਣੀ ਤਾਂ ਸੋਚ ਇੱਦਾਂ ਦੀ ਆ ਸੰਧੂ ਸਾਹਿਬ ਆਪਣੀਆਂ 4 ਮੱਝਾਂ 5ਵੀਂ ਵੇਚਤੀ ਹੈ, 4 ਮੱਝਾਂ ਘਰੇ ਖੜੀਆਂ, 4ਾਂ ਨੇ ਕੱਟੇ ਲਾਏ ਸੀ, 2 ਗੁੱਜਰ ਲੈ ਗਏ ਆ ਤੇ 2 ਘਰੇ ਖੜੇ ਆ ਤੇ ਮੇਰੇ ਕੋਲ ਨਿੱਕੀਆਂ 3-3, 4-4 ਮਹੀਨੇ ਦੀਆਂ ਕੱਟੀਆਂ ਵੀ ਆਈਆਂ ਸੀ ਤੇ ਮੈਂ ਖਾਸ ਕਰਕੇ ਮੱਝਾਂ ਜੰਪ ਕਰਾਉਣਾ ਜੇ ਮੈਂ ਇਹੋ ਜਿਹਾ ਕੰਮ ਕਰਨਾ ਹੁੰਦਾ ਨਾ ਤੇ ਮੈਂ ਕੱਟੀਆਂ ਆਪਦੀਆਂ ਮੱਝਾਂ ਪਿੱਛੇ ਖੜੀਆਂ ਕਰਕੇ ਕਹਿ ਸਕਦੀ ਹੈ ਫਲਾਣੇ ਸਾਹ ਦੀ ਫਲਾਣੇ ਸਾਹ ਦੀ, ਰੁਪਈਏ ਵੀ ਚੰਗੇ ਮਿਲ ਜਾਣੇ ਸੀ ਮੈਨੂੰ, ਪੈਸੇ ਦੁਨੀਆਂ ਚਾਹੁੰਦੀ ਵੀ ਇਹ ਚੀਜ਼ ਪਰ ਜ਼ਮੀਰ ਜਿਹੜੀ ਆ ਨਾ ਮੰਨ ਲਓ ਇਜਾਜ਼ਤ ਨਹੀਂ ਦਿੰਦੀ ਗੀ। ਮੈਂ ਇਹੀ ਸੋਚਿਆ ਕਿ ਕੰਮ ਭਲਾ ਦੀ ਥੋੜ੍ਹਾ ਕਰੀਏ, ਕਰੋ ਸਾਫ਼ ਸੁਥਰਾ ਕਿ ਵਾਕਿਆ ਵੀਰ ਕਹਿਣ ਕਿ ਕੋਈ ਯਾਰ ਕੰਮ ਦੀ ਚੀਜ਼ ਹੈਗੀ ਆ ਬਾਈ ਕੋਲੇ ਖੜੀ ਤੇ ਆਪਣੇ ਕੋਲੇ ਉਹ ਕੰਮ ਨਹੀਂ ਹੈਗਾ ਵੀ ਆਪਾਂ ਆਪਦੀ ਮੱਝ ਨੂੰ ਸਾਲ 'ਚ 2 ਵਾਰ ਸਵਾ ਦਈਏ, ਇਹੋ ਜਿਹਾ ਕੰਮ ਨਾ ਕੀਤਾ। ਵੈਸੇ ਚੱਲਦਾ ਪਿਆ ਵੀ ਸਾਲ 'ਚ 2 ਵੀ ਬੱਚੇ ਦਿੰਦੀ ਆ ਮੱਝ ਤੇ ਪਰ ਆਪਾਂ ਇਹੋ ਜਿਹਾ ਕੰਮ ਕੀਤਾ ਨਹੀਂ ਕਦੇ। 4 ਮੱਝਾਂ ਸੂਈਆਂ ਸੀ, 4ੇ ਕੱਟੇ ਸੀ, 5ਵੀਂ ਵੀ ਕੱਟਾ ਦਿੱਤਾ, ਚਲੋ ਮੱਝ ਦੇ ਮਗਰ ਚਲ ਗਿਆ ਤੇ ਪਰ ਜਿਹੜੇ ਕਮੈਂਟ ਕਰਦੇ ਆ ਨਾ ਵੀਰ ਉਹਨਾਂ ਅੱਗੇ ਮੈਂ ਇੱਕੋ ਹੱਥ ਬੰਨ ਕੇ ਬੇਨਤੀ ਕਰਦਾ ਬਾਈ ਯਾਰ ਕਮੈਂਟ ਕਰਨੇ, ਮੈਂ ਕਮੈਂਟ ਮੇਰੀ ਵੀਡੀਓ ਦਾ ਮੈਂ ਤੈਨੂੰ ਸੰਧੂ ਅੱਜ ਤੱਕ ਆਖਿਆ ਨਹੀਂ ਵੀ ਆਪਾਂ ਆਫ ਕਰਨੇ ਆ, ਕਮੈਂਟ ਆਪਣੇ ਆਉਣ ਹੀ ਰਹਿਣਗੇ, ਕਮੈਂਟ ਕਰੋ ਪਰ ਜ਼ਰੂਰਤ ਰੱਖਿਆ ਕਰੋ ਯਾਰ ਥੱਲੇ ਕੰਟੈਕਟ ਨੰਬਰ ਦੇਣ ਦਾ ਵੀ, ਆਪਦਾ ਐਡਰੈਸ ਦੇਣ ਦਾ ਵੀ, ਮੰਨ ਲਓ ਜ਼ਰੂਰਤ ਰੱਖਿਆ ਕਰੋ ਇੰਨੀ ਕਿ ਅਸੀਂ ਆਵਾਂਗੇ, ਮੈਂ ਵੀ ਆਊਂਗਾ, ਰਾਜ ਸੰਧੂ ਵੀ ਨਾਲ ਆਊਗਾ ਤੇਰੇ, ਉਹਦੇ ਘਰੇ ਬਹਿ ਕੇ ਵੀਡੀਓ ਬਣਾਵਾਂਗੇ ਵੀ ਬਾਈ ਆਹ ਕੱਟੀ ਮੰਨ ਲਓ ਜਾਂ
15 ਕਿਲੋ ਵਾਲੀ ਦੀ ਜਾਂ 18 ਕਿਲੋ ਵਾਲੀ ਦੀ ਕਹਿ ਕੇ ਦਿੱਤੀ ਆ ਅਤੇ 8 ਕਿਲੋ ਵਾਲੀ ਦੀ ਨਿਕਲੀ, ਜੇ ਕੋਈ ਇੱਦਾਂ ਦੀ ਗੱਲਬਾਤ ਹੈਗੀ ਹੈ ਦੱਸਿਆ ਕਰੋ ਯਾਰ ਲੋਕਾਂ ਨੂੰ, ਸਾਡੀ ਵੀਡੀਓ ਪਾ ਕੇ ਦੱਸਿਆ ਕਰੋ। ਮੈਂ ਆਪ ਇਹ ਚੀਜ਼ ਕਹਿੰਦਾ ਜੇ ਅਸੀਂ ਕਿਸੇ ਨਾਲ ਕੋਈ ਗਲਤ ਕੰਮ ਕਰਾਂਗੇ ਨਾ ਦੱਸਿਆ ਕਰੋ, ਐਵੇਂ ਨਾ ਫਿਰ ਲੱਤਾਂ ਖਿੱਚਿਆ ਕਰੋ। ਜਦੋਂ ਐਵੇਂ ਲੱਤਾਂ ਖਿੱਚਦੇ ਆ ਨਾ ਉਦੋਂ ਆਪਣੇ ਆਪ ਨੂੰ ਵੀ ਹੁੰਦਾ ਵੀ ਯਾਰ ਮੈਂ ਅੱਜ ਵੀਡੀਓ 'ਚ ਬਿਲਕੁਲ ਸਾਈਲੈਂਟ ਰਿਹਾ, ਨਹੀਂ ਬੋਲਿਆ, ਨਾ ਬੋਲਣਾ ਹੀ ਆ। ਜੇ ਕਿਸੇ ਨੂੰ ਪਸੰਦ ਆਈ ਤਾਂ ਲੈ ਜੂਗਾ, ਨਹੀਂ ਤਾਂ ਘਰੇ ਖੜੀਆਂ ਆਪਾਂ ਕਿਹੜਾ ਉਹਦੇ ਕਹਿੰਦੇ ਇਹ ਚਰਾਂ 'ਤੇ ਰੱਖੀਆਂ ਵਾਧੂ ਘਰੇ ਰਾਸ਼ਨ ਪਾਣੀ ਪਿਆ ਵਾ। ਪਰ ਕਮੈਂਟ ਦੇਣੇ ਹੁੰਦੇ ਦਿਆ ਕਰੋ, ਪਰ ਦਿਆ ਇਹ ਕਰੋ ਵੀ ਫਿਰ ਜੁੜਤ ਰੱਖਿਆ ਕਰੋ ਕਮੈਂਟਾਂ ਦੇ ਵਿੱਚ ਐਡਰੈਸ ਦੇਣ ਦੀ। ਸੋ ਧੰਨਵਾਦ ਵੀਰੇ ਤੇਰਾ ਵੀਡੀਓ ਬਣਾਉਣ ਤੇ ਇੱਥੇ ਤੇ ਤੇ ਸੋ ਦੋਸਤੋ ਇਹ ਚਲੋ ਬਾਈ ਦੇ ਆਪਣੇ ਵਿਚਾਰ ਸੀ। ਕਈ ਵਾਰ ਆਪਾਂ ਨਾ ਇੱਕ ਸਟਾਰਟਿੰਗ ਤੋਂ ਜਦੋਂ ਕੰਮ ਸ਼ੁਰੂ ਕੀਤਾ ਸੀ, ਮੈਂ ਦੋ ਕੁ ਗੱਲਾਂ ਕਰਕੇ ਜਿਹੜੀ ਸਮਾਪਤੀ ਕਰੂੰਗਾ ਵੀ ਆਪਾਂ ਇੱਕੋ ਗੱਲ ਭਰਾਵਾਂ ਦੇ ਨਾਲ ਵਾਅਦਾ ਕੀਤਾ ਸੀ ਵੀ ਆਪਾਂ ਕਮੈਂਟ ਜਿਹੜੇ ਔਫ ਨਹੀਂ ਕਰਾਂਗੇ, ਪਰ ਇਹਦਾ ਜਿਹੜਾ ਦੋਸਤੋ ਇਹ ਮਤਲਬ ਨਹੀਂ ਹੈਗਾ ਵੀ ਆਪਾਂ ਇਸ ਕਿੱਲੇ ਤੋਂ ਉੱਪਰ ਕੋਈ ਚੀਜ਼ ਨਾ ਲੈ ਕੇ ਗਏ ਹੋਈਏ। ਇਹ ਕੱਟੀਆਂ ਨੇ, ਇਹਨਾਂ ਦੀ ਸਾਂਭ ਸੰਭਾਲ ਤੁਸੀਂ ਕਰਨੀ ਆ। ਬੇਸ਼ੱਕ ਅੱਜ 25 ਦੀ ਬਣਦੀ ਆ, 30 ਦੀ ਬਣਦੀ ਆ, 12 ਦੀ ਬਣਦੀ, 10 ਦੀ ਪੈਂਦੀ ਆ, ਤੁਹਾਨੂੰ ਸਾਂਭ ਸੰਭਾਲ ਕਰਕੇ ਵੱਡੀਆਂ ਝੋਟੀਆਂ ਬੰਨਣਾ, ਠੀਕ ਹੈ ਜੀ। ਉਹ ਤੁਹਾਡੀ ਸੇਵਾ ਕਰਕੇ ਹੀ ਇਹਨਾਂ ਨੇ ਜਿਹੜਾ ਦੁੱਧ ਦੇਣਾ, ਜੇਕਰ ਤੁਸੀਂ ਅੱਜ ਤੋਂ ਲੈ ਜਾਂਦੇ। ਇਹਨਾਂ ਨੇ ਜਾਂਦਿਆਂ ਦੁੱਧ ਨਹੀਂ ਦੇਣਾ, ਵੀ ਇਹ ਕਹਿ ਦੇਈਏ ਵੀ 13 ਕਿਲੋ ਬਾਈ ਨੇ ਕਿਹਾ ਅਤੇ ਇਹ 10 ਕਿਲੋ ਚਪਾਉਂਦੀ ਹੈ, ਹੈ ਨਾ। ਵੀ ਕਹਿਣ ਤੋਂ ਪਾਵੇ ਆ ਵੀ ਜਿਹੜਾ ਕੋਈ ਕੱਟੀ ਲੈ ਗਿਆ ਹੋਵੇ ਬਾਈ, ਉਹ ਤੋਂ ਨਾ ਸਾਂਭ ਸੰਭਾਲ ਬਣੀ ਹੋਵੇ, ਵੀ ਕੱਟੀ ਛੋਟੀ ਰਹਿ ਗਈ ਹੋਵੇ ਜਾਂ ਹੈ ਨਾ ਉਮਰ ਖਾ ਗਈ ਹੋਵੇ, ਉੱਥੇ ਆਪਾਂ ਬੰਨ ਕੇ ਗਵਾਤੀ ਹੋਵੇ ਉਹਦੀ ਉਮਰ, ਅਤੇ ਉਹ ਖਾਸ ਤੌਰ 'ਤੇ ਮੇਰਾ ਵੀਰ ਜ਼ਰੂਰ ਧਿਆਨ ਰੱਖ ਲਿਆ ਕਰੋ ਵੀ ਇਕੱਲੇ ਆਪਾਂ ਦੋਸਤੋ ਇਕੱਲੇ ਕਮੈਂਟ ਜਿਹੜੇ ਲਿਖਣੇ ਜ਼ਰੂਰੀ ਆ, ਪਰ ਲਿਖਿਆ ਉਹ ਕਰੋ ਵੀਰ ਜਿਹੜਾ ਚੀਜ਼ ਲੈ ਕੇ ਗਏ, ਕੋਈ ਫਾਲਟ ਨਿਕਲਿਆ ਹੋਵੇ ਚੀਜ਼ ਦੇ ਵਿੱਚ, ਕੋਈ DNA ਟੈਸਟ ਕਰਾ ਲਿਆ ਹੋਵੇ, ਜੋ ਕਹੀ ਹੋਵੇ ਵੀ ਉਸ ਮਾਲੀ ਦੀ ਉਸ ਦੀ ਬੁੱਲ ਦੀ ਨਾ ਨਿਕਲੀ ਹੋਵੇ, ਵੀ ਕਹਿਣ ਤੋਂ ਗੱਲ ਆ। ਇਹ ਗੱਲਾਂ ਜਿਹੜੀ ਥੋੜ੍ਹੀਆਂ ਬੇਨਤੀਆਂ ਦੋਸਤੋ ਤੁਸੀਂ ਜ਼ਰੂਰ ਪ੍ਰਵਾਨ ਕਰਿਓ, ਅਤੇ ਬਾਕੀ ਕੋਈ ਗਲਤੀ ਹੋ ਗਈ ਹੋਵੇ ਆ ਬੋਲਚਾਲ ਦੇ ਵਿੱਚ ਅਤੇ ਮਾਫੀ ਆ ਸਾਰੇ ਭੈਣ ਭਰਾਵਾਂ ਤੋਂ, ਠੀਕ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਸਤਿ ਸ਼੍ਰੀ ਅਕਾਲ ਜੀ।